ये एक ऐसा व्यू है जिसके हमने पैसे तो दिए हैं बट इसको एंजॉय नहीं किया अब तक। हम बस इसको लिफ्ट से एंजॉय कर लिया, उसके बाद 2 मिनट बैठ के अपने रूम में वहाँ से एंजॉय करे। पैसे हमने इसके पूरे दिए। हाँ, और जब आप रूम चैक इन भी किया सी उदों भी सब तो पहला साडा थॉट सीगा कि साडा पूल व्यू हैगा कि नहीं। इदां आपां बोलिया सीगा, कमरा बदलाया कि सानू पूल व्यू वधिया नहीं मिल रहा, बट हुण सानू लग रहा कमरा बदलाने की कोई खास लोड़ सी नहीं, क्योंकि असीं एक्सैस तो कर ही नहीं रहे। बाकी चलो देख रहे हैं कि बनता है। आज का व्लॉग करते हैं शुरू। हेलो एवरीवन, की हाल चाल सारे का, वेलकम बैक टू अनदर वीडियो। मेरा नाम है पवन गुजराल एंड कल मैं तुहानू बारों बार दिखाता सीगा साडी ब्रेकफास्ट की इनकलूडिड सीगा। अज थोड़ा जिहा इदां देखिया जाए कि खोल के आया इन्हां दे इंस्ट्रूमेंटां नूं भी, हॉट फूड प्लेट नूं की हैगा। लोगों ने कहना दिखा तो दिता, कल्ली आ चीज़ां देखने लिए थोड़ा ना स्टील दीयां चीज़ां नूं। मैं कहा चलो बनता अज का मैनू थोड़ा जिहा डिफरेंट एंड थोड़ा जिहा इदां लाइकेबल भी है कि खाता जा सकता, क्योंकि कल ना इन्हां दा उदां ही सीगा सिस्टम जिहा, पता नहीं किहड़ी सॉसां पाईयां होईयां सी, अपने नूं पता लग नहीं रहा सीगा। बट अज आपां कुछ खाण पीण दा कर सकते हैं, ठीक है। सो अपने नूं एक बार प्लेटां भर लैण दो, फिर तुहाडे नाल करदे हां गल। चिकन खा रही है ना एकदम, मैं कैमरा ऑन किया तो तू ब्रेड मोड़ ली। चिकन सॉसेज खा रही है ना, मैंने पता है मेरे सारे फॉलोअर्स को पता है चिकन नहीं खा। हाँ क्यों सो हुणे ਲਈ आ तुसीं साडे हैलमेट पाया देख रहे हो ते आप आया देख रहे हो। इस तो तुहानूं ये तो समझ लग गया कुछ वुड कुछ मड वाली आप एक्टिविटी करने लगे हैं। यस यू आर राइट। पहली गल तो कल वास्ते सॉरी, क्योंकि अपनी फ़ोन की बैटरी भी खत्म हो गई सी ते अपनी भी बैटरी पूरी खत्म सी, उस करके आप पूरा व्लॉग एंड नहीं कर पाए। बट आए हो तुहानूं वधिया लग्गिया होवे। ते हुण दा आप आए हुए हैं ATV राइड क्वाड बाइक करन। 1.5 घंटे का प्रोसैस है या 1 घंटे का जो भी है, कहते डिपेंडिंग ऑन तुसीं किवें चलाते हो। सो वी आर ऑल सैट टू गो। बस एक बार आप फोटोग्राफी की या वीडियो की आप गल कर लीए एंड दैन वील गेट बैक टू यू। ओके, मिलते हैं। Call me a god. Call me a god. Call me a god. Call me a god. Let's go. I'm about to go off like a weapon. Fuel to the top, got a filled up engine. In my thoughts, obsession. I will not stop, no, I'm never second guessing. I got a God complex. Haters love to hate, but I never feel pressed. Got a lot on my plate, but I never get stressed. I'll take all the pressure like I'm acing this test. Oh, tear it up like I'm Jason. I see the world like it's ready for the taking. I see this place like a game I'm playing. Straight to the bank to collect my payments. No negotiations, it's my way, I was born impatient. And like a damn Freemason, I'll run this nation. सो अपनी ATV तो बाद हूँ मिले लंच विच इज़ इनकलूडिड। लंच की रात है नूडल फ्लाक पे, ठीक है। मैंने एक वधिया जिहा इंडोनेशियन लंच होएगा, बट नंदलेस ये खाने तो बाद फिर करदा तुहाडे नाल गल। सो जस्ट हुण फ्री होए हैं अपनी ATV राइड तो। मैं तो तुहानूं इन्ना इंट्रोडक्शन दे पाया ना कुछ, क्योंकि वो बैक टू बैक इन्ना कुछ हो रहा सीगा। बहुत दूर का सफ़र तय किया आपां कूटा तो सीधा इधर बाली वाले पासे सिंगापुर वाले पासे आए हैं, जिहदे चक्करां 'च इधर उधर देखना बहुत बनता है। तो आप ना गलियां इहो जिहियां 'चों निकल के आए जिते होलसेल जो सिल्वर का तो गोल्ड का सारा सीगा वो देखा, फिर वुडन कार्विंग देखी, स्टोन कार्विंग देखी। वो चक्कर ना ध्यान च रह गया कि इंट्रोडक्शन या आप कॉन्टैक्ट दे सकते। बट चलो नंदलेस आपां तुहानूं जिहड़ा भी वीडियो दिखाई ना वो तुहानूं आई होप वधिया लगी होवे, क्योंकि बड़ी मेहनत लगी है, ठीक है। और ये एक्सपीरियंस इन्ना कुछ ज़्यादा वधिया सीगा जिहदा हिसाब नहीं चिकड़ो चिकड़ी होवे। मतलब जे तुहानूं एक टिप देना, जिहदा तुसीं कॉन्फिडेंट हो गए ना स्टार्टिंग दे विच ही 2-3 बार ATV नूं वधिया तेज़ी च घुमाओ तो तुहाडे इंस्ट्रक्टर नूं पता लग जाए ना कि तुसीं वधिया चला लैंदे हो।
ਉਦੋਂ ਤੁਹਾਨੂੰ ਉਹ ਕਹਿ ਦਿੰਦਾ ਕਿ ਚੱਲ ਆਓ, ਫਿਰ ਤੁਹਾਨੂੰ ਮੈਂ ਹੁਣ ਮੌਜਾਂ ਦਵਾਉਂਦਾ। ਫਿਰ ਉਹ ਇੰਨੇ ਇੱਕ ਖਤਰਨਾਕ ਤਰੀਕੇ ਉਹ ਦਿਖਾਉਂਦਾ ਨਾ ਤੁਹਾਨੂੰ ਕਿ ਇੱਦਾਂ ਕੱਢੋ ਉੱਦਾਂ ਕੱਢੋ। ਆਪਾਂ ਤਾਂ ਉਹ ਕੀਤਾ, ਸਵਾ ਘੰਟਾ ਮਜ਼ਾ ਆ ਗਿਆ। ਉਹ ਖੁਦ ਆਪਣੇ ਦੋਸਤਾਂ ਨੂੰ ਦੱਸ ਰਿਹਾ ਸੀਗਾ, ਕਹਿੰਦਾ ਕਿ ਭਾਈ ਬੜੀ ਵਧੀਆ ਚਲਾਉਂਦੇ ਆ ATV, ਅਤੇ ਮੈਂ ਕਿਹਾ ਚਲੋ ਇਸੇ ਬਹਾਨੇ ਟੌਰ ਜੀ ਬਣ ਗਈ। ਸੋ ਵੀ ਆਰ ਗੋਇੰਗ ਟੂ ਬਾਲੀ ਸਵਿੰਗ ਐਟ ਦ ਮੋਮੈਂਟ। ਅਲੋਹਾ The biggest swing, yeah? ਸੋ ਬਾਲੀ ਸਵਿੰਗ ਹੈਗਾ ਜਿੱਥੇ ਚੱਲੇ ਆ, ਦੇਖਦੇ ਆ ਕਿਵੇਂ ਦਾ ਐਕਸਪੀਰੀਅੰਸ ਹੈ, ਅਤੇ ਹੁਣ ਤੁਹਾਨੂੰ ਵੀ ਦਿਖਾਉਂਦੇ ਆ। ਅਤੇ ਜੇ ਹੁਣ ਤੱਕ ਵੀ ਤੁਹਾਨੂੰ ਵਧੀਆ ਲੱਗ ਰਹੀ ਹੈ ਵੀਡੀਓ ਤੇ ਦੱਸਿਓ ਹਾਂ, ਅਤੇ ਕਮੈਂਟ ਕਰ ਲਿਓ ਜਾਂ ਲਾਈਕ ਕਰ ਲਿਓ। ਕੋਈ ਕੁਐਸਚਨ ਹੈਗਾ ਅਤੇ ਤਾਂ ਵੀ ਤੁਸੀਂ ਮੈਨੂੰ ਪੁੱਛ ਸਕਦੇ ਹੋ ਕਮੈਂਟ 'ਚ। ਮੈਂ ਤੁਹਾਨੂੰ ਕਹਿ ਰਿਹਾ ਤੁਸੀਂ ਹੋਰ ਕੁਝ ਪੀਓ ਨਾ ਪੀਓ, ਬਾਲੀ ਆਓ ਅਤੇ ਕੋਕੋਨਟ ਵਾਟਰ ਨਾ ਛੱਡਿਓ। ਤੁਹਾਨੂੰ ਸਭ ਤੋਂ ਜ਼ਿਆਦਾ ਹਾਈਡਰੇਸ਼ਨ ਜਿਹੜੀ ਹੈ ਨਾ ਉਹ ਕੋਕੋਨਟ ਵਾਟਰ ਨੇ ਦੇਣੀ ਹੈ, ਐਨਰਜੀ ਵੀ ਕੋਕੋਨਟ ਵਾਟਰ ਨੇ ਦੇਣੀ ਹੈ। ਕੋਕਾ ਸਭ ਫੇਲ ਹੈ ਇੱਥੇ। ਬਾਕੀ ਹੁਣ ਦਾ ਅਪਡੇਟ ਇਹ ਹੈ, ਜਿਹੜੀ ਆਪਾਂ ਪਿਛਲੀ ਵਾਲੀ ਅਲੋਹਾ ਦੇ ਬਾਲੀ ਸਵਿੰਗ 'ਚ ਗਏ ਸੀ, ਅਲੋਹਾ ਉਹ ਤਾਂ ਬਹੁਤ ਹੀ ਬੇਕਾਰ ਸੀਗੀ, ਅਤੇ ਉਹਦੇ ਚੱਕਰਾਂ 'ਚ ਆਪਾਂ ਉੱਥੇ ਤਾਂ ਰੁਕੇ ਨਹੀਂ ਬਹੁਤੀ ਦੇਰ, ਕਿਉਂਕਿ ਬਿਲਕੁਲ ਹੀ ਬੇਸਿਕ ਸਪੇਸ ਸਵਿੰਗ ਵਾਲਾ ਸਿਸਟਮ ਸੀਗਾ, ਪ੍ਰਾਈਸਿਸ ਉਹਦੇ ਜ਼ਿਆਦਾ ਸੀਗੇ। ਹੁਣ ਆਪਾਂ ਚੱਲੇ ਹਾਂ ਅਲਾ ਸਰਮ ਬਾਲੀ, ਉਹ ਇੱਕ ਸੋਹਣਾ ਉਹਦਾ ਪ੍ਰੋਪਰ ਏਰੀਆ ਜਿਹਾ ਬਣਿਆ ਹੋਇਆ, ਅਤੇ ਉਹਦੀ ਐਕਟੀਵਿਟੀਆਂ ਦੇਖਾਂਗੇ। ਜੇ ਉਹੀ ਸੇਮ ਪ੍ਰਾਈਸ ਹੋਵੇ ਤਾਂ ਉਹਦਾ ਏਰੀਆ ਜ਼ਿਆਦਾ ਹੈਗਾ, ਅਤੇ ਉਹਦੇ ਚੱਕਰਾਂ 'ਚ ਸ਼ਾਇਦ ਫਨ ਜ਼ਿਆਦਾ ਹੋਵੇ। ਸੋ ਜਸਟ ਵੇਟ ਐਂਡ ਵਾਚ ਵਾਟਸ ਕਮਿੰਗ ਅਪ ਨੈਕਸਟ। ਤਦ ਤੱਕ ਆ ਫਿਨਿਸ਼ ਕੀਤਾ ਲੈ ਲਈ ਹੈ। 70 ਟਿਕਟ ਲਿੱਤੀ ਹੈ ਜਿਹੜੀ ਸੀਗੀ ਇਹਨਾਂ ਦੀ $5 ਦੀ, ਠੀਕ ਹੈ। ਅਤੇ ਜਿਸ 'ਚ ਕਾਫੀ ਟੂਰ ਹੈਗਾ, ਪਲੱਸ ਰਾਈਸ ਫੀਲਡਸ ਵੀ ਦੇਖ ਸਕਦੇ ਹੋ, ਵਾਕ ਅਰਾਊਂਡ ਬੇਸਿਕਲੀ ਲੈ ਸਕਦੇ ਹੋ। ਐਂਡ ਜੇ ਸਾਡਾ ਮਨ ਕਰੇਗਾ ਸਵਿੰਗ ਲੈਂਡ ਦਾ ਤਾਂ ਆਪਾਂ ਫਿਰ ਬਾਅਦ 'ਚ ਉਹ ਵੀ ਲਵਾਂਗੇ। ਹੁਣ ਜਿਹੜੀ ਚੀਜ਼ ਮਿਲੀ ਹੋਈ ਹੈ ਪਹਿਲਾਂ ਉਹ ਕਰ ਲੈਂਦੇ ਹਾਂ। ਕਾਫੀ ਟੂਰ, ਰਾਈਸ ਫੀਲਡਸ ਸਾਰਾ ਇੱਥੇ ਹੈ, ਸ਼ਾਪਸ ਐਂਡ ਐਕਟੀਵਿਟੀ ਸਭ ਕੁਛ ਇੱਥੇ ਹੀ ਹੈ। ਬੈਕ ਟੂ ਬੈਕ ਆਉਣਾ ਸ਼ੁਰੂ ਹੋ Hello. About the explanation properly. So you want to see first, or you just walk around? We can see. Yeah. So that's the animal over there. So they help us for making coffee. Okay. Because we connect their food for making luwak coffee. Okay. Yeah. So they eat coffee cherries first, and when they eat coffee cherries, they are done chewing the bean, but just swallow it. Okay. And then process fermentation on their stomachs. Okay. Around 6 to 10 hours, and then they poop. Right. Yeah, and as the poop come from the animal, so that's we dry it for 5 days. After that, we wash by hot water until they come like this. Okay. And then we must fillet the skin. And so that's after we fillet the skin, we must wash it one more time because still has another layer. Okay. And that's already clean and ready to the roasting process. Okay. Then we roasting after the All right. Thank you. ਜੇ ਕਿਸੇ ਨੂੰ ਨਾ ਪਤਾ ਲੱਗਿਆ ਹੋਵੇ ਉਹਨੇ ਕੀ ਬੋਲਿਆ, ਉਹ ਬੇਸਿਕਲੀ ਇਹ ਸੀਗਾ ਦਿਸ ਇਜ਼ ਦਾ ਐਨੀਮਲ, ਇਹ ਕੌਫੀ ਖਾਂਦਾ, ਠੀਕ ਹੈ, ਬਟ ਉਹਦੇ ਜਿਹੜੇ ਉਹਦੇ ਬੀਜ ਹੁੰਦੇ ਆ ਉਹ ਕੌਫੀ ਚੈਰੀਜ਼ ਕਹਿੰਦੇ ਬੇਸਿਕਲੀ। ਇਹ ਐਨੀਮਲ ਉਹ ਖਾਂਦਾ, ਉਸ ਤੋਂ ਬਾਅਦ ਜਿਹੜਾ ਉਹਦਾ ਉਹ ਹੈਗਾ ਬੀਜ ਹੈਗਾ ਉਹ ਨਹੀਂ ਖਾਂਦਾ, ਉਹਨੂੰ ਸਿਰਫ ਸੋਲੋ ਕਰਦਾ। ਉਹਨੂੰ ਖਾ ਕੇ 10-15 ਮਿੰਟ ਬਾਅਦ ਜਿਹੜੀ ਇਹਦੀ ਫਰਮੈਂਟੇਸ਼ਨ ਆ ਉਹ ਹੋ ਕੇ ਉਹ ਪੂਪ ਕਰਦਾ। ਦੈਨ ਇਹਨੂੰ ਵਾਸ਼ ਕਰਦੇ ਆ, ਸਕਿਨ ਕਰਦੇ ਆ, ਐਂਡ ਫਿਰ ਰੋਸਟਿੰਗ ਸ਼ੁਰੂ ਹੋ ਜਾਂਦੇ ਆ 8 to 10 ਆਵਰ। Yeah, there you go. See? Both of them. ਫਿਰ ਦੂਜੇ ਪਾਸੇ ਸੋ ਗਏ। ਇਹੀ ਕੰਮ ਹੋਣਾ, ਉੱਠੇ ਕੀਤਾ ਤੇ ਫਿਰ ਸੋ ਗਏ। ਔਰ ਇਸ ਐਨੀਮਲ ਦਾ ਨਾਮ ਹੈ ਲੁਵਾਕ। ਜਦੋਂ ਸਾਰਾ ਸਕਿਨ ਹੋ ਜਾਂਦੀ ਹੈ ਦੈਨ ਇੱਥੇ ਆ ਕੇ ਰੋਸਟਿੰਗ ਸ਼ੁਰੂ ਹੋ ਜਾਂਦੀ ਹੈ। Okay, we'll just walk out. Yes, please. Yes, please. Okay, thank you. Hello, how are you? You want to try coffee or you want to go around swing? I want to do that.
Yeah, you can do. Take photo. ਯੈਪ ਸੋ ਇਦਾਂ ਕਾਫੀ ਰੋਸਟ ਹੁੰਦੀ ਹੈ ਆਵੇ ਇੱਥੇ ਆ ਕੇ ਮੈਨੂੰ ਕੰਮ ਲਾਤਾ ਪਵਨ ਤੁਸੀਂ How many hours of roasting does it go? 5 minutes, another 1 hour. Okay. That's it. That's it from there. What's there in this? You boil it. Only hot water. ਧਿਆਨ ਨਾਲ ਚੱਲ ਔਰ ਤੁਹਾਨੂੰ ਲੱਗ ਸਕਦਾ ਕਿ ਯਾਰ ਕੀ ਵੱਡੀ ਵੀਡੀਓ ਖਿੱਚੀ ਜਾਂਦਾ ਚੱਕਰ ਇਹ ਮੈਂ ਨਾ ਪੂਰਾ ਐਕਸਪੀਰੀਅੰਸ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਕਿਵੇਂ ਇਹਦਾ ਵਾਕ ਅਰਾਊਂਡ ਹੈਗਾ ਆਲਾ ਸਰਮ ਬਾਲੀ ਦਾ ਸੋ ਇੱਥੇ ਆ ਕੇ ਤੁਸੀਂ ਕਾਫੀ ਮਿਲ ਸਕਦਾ ਹੈਲੋ You want to get some coffee? Thank you. What's the price of Luwak's coffee? Luwak coffee for the one cup like this, we charge 118. 180 18. 18 Yeah. okay and do you have the coffee beans? The coffee beans, yes, we do. We sell in our shop in the website. Okay, all right, thank you. ਸੋ ਇਹ ਹੈਗੀ ਹੈ ਸ਼ਾਪ ਠੀਕ ਹੈ ਇੱਥੋਂ ਤੁਸੀਂ ਲੈ ਸਕਦੇ ਹੋ ਜਿਹੜਾ ਇਹਨਾਂ ਦੀ ਕਾਫੀ ਹੋ ਗਈ ਇਹਨਾਂ ਦੇ ਆਪਣਾ ਐਸੈਂਸ਼ੀਅਲ ਆਇਲ ਹੋ ਗਏ ਇਹ ਸਾਰਾ ਕੁਝ ਤੁਹਾਨੂੰ ਇੱਥੋਂ ਮਿਲ ਜਾਏਗਾ ਅਲੂਆ ਕਾਫੀ ਹੈਗੀ ਹੈ ਸੋ 100 ਗ੍ਰਾਮ ਹੈਗੀ ਹੈ $5 ਦੀ 200 ਗ੍ਰਾਮ ਹੈਗੀ ਹੈ $8 ਦੀ $8.5 ਦੀ ਸੋ ਅਲੱਗ ਅਲੱਗ ਪ੍ਰਾਈਸਿਸ ਆ ਬੇਸਿਕਲੀ ਥੋੜੀ ਜਿਹੀ ਮਹਿੰਗੀ ਹੈ ਬਟ ਇਹ ਸਾਰਾ ਕੁਝ ਹੀ ਹੈ ਜਿੰਜਰ ਕਾਫੀ ਆ ਗਈ ਮਤਲਬ ਅਲੱਗ ਤਰੀਕੇ ਦੀ ਕਾਫੀ ਹੈ ਬੰਦਾ ਜਿਹੜਾ ਵੀ ਆ ਰਿਹਾ ਉਹ ਇੱਥੇ ਚੈੱਕ ਕਰ ਸਕਦਾ ਇਹ ਉਹਦਾ ਪ੍ਰਾਈਸ ਹੈ Are you prepare for the swing together, miss, or for one person? He can do with me. Okay. If you like to do it swing together, This is the prices. option for couple angel and couple swing. Okay. The couple angel, that's mean it's only 50 meter from the ground. And location of our couple angel is in the front of our Asian restaurant. And this is its couple swing. This is its more height, 20 meter from the ground. And location of our couple swing is there in the corner. If you're looking for the view, in my opinion, couple swing is better because from couple swing you can see all the view of the rice field. ਸੋ ਆ ਹੈਗੀ ਹੈ ਉਹ ਜਗ੍ਹਾ ਜਿੱਥੋਂ ਸਾਰੀ ਪਰੀਆਂ ਰੈਡੀ ਹੋ ਰਹੀਆਂ ਨੇ ਠੀਕ ਹੈ ਔਰ ਇੱਥੇ ਸਾਰਾ ਕੁਝ ਸਵਿੰਗ ਵਾਲਾ ਸਿਸਟਮ ਹੈ ਉਹ ਸਾਰਾ ਰਾਈਸ ਫੀਲਡਸ ਹੈਗੇ ਆ ਸੋ ਕਾਫੀ ਫੋਟੋਜੈਨਿਕ ਏਰੀਆ ਹੈਗਾ ਤੁਸੀਂ ਇੱਥੇ ਆਓ ਟਾਈਮ ਸਪੈਂਡ ਕਰੋ ਹਾਂ ਏਰੀਆ ਤਾਂ ਬਹੁਤ ਜ਼ਿਆਦਾ ਅੱਛਾ ਹੈ ਆਹ ਕਪਲ ਵਾਲੀ ਹੈ ਨਾ ਜਿਹੜੀ ਉਹ ਕਹਿ ਰਹੀ ਸੀਗੀ ਛੋਟਾ ਜਿਹਾ ਹੈਗਾ ਨਹੀਂ ਸੋ ਤੁਸੀਂ ਵੀ ਦੇਖ ਲਓ ਜੇ ਤੁਹਾਨੂੰ ਕਪਲ ਵਾਲਾ ਤੁਹਾਨੂੰ ਪਸੰਦ ਆਵੇ ਤਾਂ ਤੁਸੀਂ ਦੇਖ ਸਕਦੇ ਹੋ ਕਪਲ ਵਾਲਾ ਨਾ ਮੋਰ ਸਿਕਿਉਰਡ ਜਿਹਾ ਲੱਗਦਾ ਪਲੇਟਫਾਰਮ ਉਹ ਹੈ ਜਿਹੜਾ ਹਵਾ 'ਚ ਜਾ ਰਿਹਾ ਆ ਭਰੀ ਝੂਲਦੀ ਪਈ ਹੈ ਇੱਥੇ ਸਾਈਡ ਭਰੀ ਝੂਲਦੀ ਪਈ ਹੈ ਨਾ ਇਹ ਫਿਰ ਵੀ ਥੋੜ੍ਹਾ ਜਿਹਾ ਅੱਛਾ ਲੱਗ ਰਿਹਾ ਵੱਡਾ ਆਵੇ ਉੱਥੇ ਦੇਖ ਨਾ ਉੱਥੇ ਦੇਖ ਆ ਇਹਨਾਂ ਦਾ ਹੁਣ ਕਪਲ ਵਾਲਾ ਸ਼ੁਰੂ ਹੋਣ ਲੱਗਾ ਦੇਖਦੇ ਹਾਂ ਕਿਵੇਂ ਦਾ ਮੈਨੂੰ ਤਾਂ ਨਹੀਂ ਇੰਟਰਸਟਿੰਗ ਲੱਗਿਆ ਜ਼ਿਆਦਾ ਪਤਾ ਨਹੀਂ ਕਿੰਨੇ ਦੇਣਗੇ ਮੈਂ ਮੈਨੂੰ ਇੱਦਾਂ ਕੋਈ ਪੁੱਛਦਾ ਜਿਵੇਂ ਹੁਣ ਇੱਥੇ ਗਾਈਡ ਲੱਗਿਆ ਹੋਇਆ ਹੈ ਜਿੱਦਾਂ ਮੈਨੂੰ ਪਹਿਲਾਂ ਤੋਂ ਸਾਰਾ ਕੁਝ ਪਤਾ ਹੁੰਦਾ ਏਰੀਆ ਬਹੁਤ ਵਧੀਆ ਬਹੁਤ ਜ਼ਿਆਦਾ ਸੋਹਣਾ ਏਰੀਆ हे प्रभु हे हरि राम कृष्ण जगन्नाथ प्रेमानंद ये क्या हुआ ਮੇਰੇ ਨਾਲ ਸਨਾਨ ਨਾ ਕੇ ਖੜੀ ਹੋ ਠੀਕ ਹੈ ਮੈਂ ਚਾਹੁੰਦਾ ਹੀ ਨਹੀਂ ਖੜਨਾ ਤੇਰੇ ਨਾਲ ਸੋ ਇੱਥੇ ਕਈ ਪਰੀਆਂ ਨੂੰ ਡਰ ਲੱਗ ਰਿਹਾ ਤੇ ਫਿਰ ਸਿਗਰਟਾਂ ਚੱਲਦੀਆਂ ਪਈਆਂ ਬੀਅਰਾਂ ਚੱਲਦੀਆਂ ਪਈਆਂ ਕਈ ਐਕਸਾਈਟਡ ਆ ਪਤਾ ਨਹੀਂ ਕਿੱਥੇ ਕਰਨੀ ਵੇਟਿੰਗ ਏਰੀਆ ਥੱਲੇ ਜਾਣਾ ਨਾ ਪਤਾ ਨਹੀਂ ਮਜ਼ਾ ਆ ਰਿਹਾ ਕਿ ਨਹੀਂ ਬਟ ਮੈਨੂੰ ਇੰਨਾ ਪਤਾ ਲੱਗ ਗਿਆ ਆਪਣੇ ਮੁੰਡਿਆਂ ਦੀ ਬੁੱਕਰ ਕੁਛ ਨਹੀਂ ਹੈਗੀ ਠੀਕ ਹੈ ਕੁੜੀਆਂ ਨੂੰ ਇੱਥੇ ਪਰੀਆਂ ਬਣਾਇਆ ਇੱਕ ਉਹ ਬੜੀ ਵਧੀਆ ਚੀਜ਼ ਹੈ ਯਾਰ ਮੇਰਾ ਮਨ ਤਾਂ ਹੈਗਾ ਇਹ ਹੈਗਾ ਸਕਾਈ ਬਾਈਕ
ਸੋ ਫਾਈਨਲੀ ਸਾਡੀ ਸਵਿੰਗ ਵਾਲਾ ਜਿਹੜਾ ਐਕਟੀਵਿਟੀ ਸੀ ਉਹ ਹੋਈ ਖਤਮ। ਮਤਲਬ ਠੀਕ ਹੈ ਉਹਦਾ ਰੀਜ਼ਨ ਇਹ ਹੈ ਕਿ ਜਿਹੜੇ ਮੁੰਡਿਆਂ ਨੂੰ ਸਵਿੰਗਾਂ ਵਾਲਾ ਕੰਮ ਪਸੰਦ ਹੈ ਨਾ, ਮਤਲਬ ਮਤਲਬ ਮੈਂ ਕੰਟਰੋਵਰਸ਼ੀਅਲ ਤਾਂ ਨਹੀਂ ਕਹਿੰਦਾ, ਬਟ ਲੈਸ ਮੈਨਲੀ ਬੰਦਿਆਂ ਨੂੰ ਆ ਸਵਿੰਗ ਵਾਲਾ ਕੰਮ ਪਸੰਦ ਹੈ ਨਾ, ਮੈਨੂੰ ਆਹੀ ਵਰਡ ਮਿਲਿਆ ਤਾਂ ਉਹ ਤਾਂ ਜ਼ਰੂਰ ਲੈ ਲੈਣ। ਅਤੇ ਜਿਹੜੇ ਇੱਕ ਮੈਨਲੀ ਵਾਲਾ ਬੰਦਾ ਨਾ ਕਿ ਆਹ ਕੀ ਬੁੱਧੂ ਜੀ ਚੀਜ਼ ਹੈ, ਉਹਨੂੰ ਨਹੀਂ ਪਸੰਦ ਆਉਣਾ ਇਹ ਸਵਿੰਗ। ਅਤੇ ਤਾਂ ਕਰਕੇ ਮੈਂ ਸਟਾਰਟਿੰਗ 'ਚ ਮਤਲਬ ਪੈਸੇ ਤਾਂ ਦੇ ਦਿੱਤੇ। ਮੈਂ ਸ਼ਾਨਾ ਨੂੰ ਕਿਹਾ, ਮੈਂ ਕਿਹਾ ਸ਼ਾਨਾ ਯਾਰ ਤੂੰ ਦੂਜੀ ਵਾਰ ਲੈ ਲੈ। ਮੈंने ਕਿਹਾ ਸੀ ਹਾਂ, ਬਟ ਮੈਂ ਦੱਸਦਾ ਮੈਂ ਦੂਜੀ ਵਾਰ ਇਹਨੂੰ ਦਿੱਤਾ ਕਿਉਂ ਨਹੀਂ। ਉਹਦਾ ਰੀਜ਼ਨ ਇਹ ਸੀਗਾ, ਉਹ ਕਹਿੰਦਾ, ਮੈਂ ਕਿਹਾ ਆਪਾਂ ਐਕਸਟ੍ਰੀਮ ਸੁਪਰ ਐਕਸਟ੍ਰੀਮ ਵਾਲਾ ਜਿਹੜੇ ਵੀ ਸਵਿੰਗ ਸੀਗੀ ਉਹ ਲਿੱਤੀ ਸੀਗੀ, ਅਤੇ ਤੂੰ ਸ਼ਾਇਨਾ ਦੇ ਟਾਈਮ ਤਾਂ ਇੱਦਾਂ ਪੁਸ਼ ਕੀਤਾ ਨੀਗਾ। ਐਗਜ਼ੈਕਟਲੀ, ਕਿਉਂਕਿ ਕਹਿੰਦਾ ਮੈਂ ਡਰੈਸ ਕਰਕੇ ਪੁਸ਼ ਨਹੀਂ ਕਰ ਸਕਦਾ ਇੱਦਾਂ ਜ਼ਿਆਦਾ ਹਾਈ, ਤਾਂ ਇੱਕ ਰੀਜ਼ਨ ਸੀਗਾ। ਫਿਰ ਮੈਂ ਕਿਹਾ ਯਾਰ ਇੱਕ ਵਾਰ ਚੈੱਕ ਕੀਤਾ ਜਾਵੇ ਕਿ ਕਿੰਨਾ ਕੁ ਐਕਸਪੀਰੀਅੰਸ ਉੱਦਾਂ ਦਾ ਹੁੰਦਾ। ਬਸ ਉਹ ਜਿਹੜਾ ਪਹਿਲਾ ਪੁਸ਼ ਸੀਗਾ ਨਾ ਉਹ ਸਭ ਤੋਂ ਘੈਂਟ ਸੀਗਾ। ਮਤਲਬ ਉਹਨੇ ਇੱਕ ਵਾਰ ਤਾਂ ਵਧੀਆ ਉਹ ਹਿੱਟ ਜਿਹਾ ਦਿੱਤਾ, ਉਸ ਤੋਂ ਬਾਅਦ ਤਾਂ ਇਟ ਵਾਜ਼ ਜਸਟ ਬਹੁਤ ਉਹ ਖਤਮ ਜਿਹਾ। ਓਵਰਆਲ ਆ ਜਗ੍ਹਾ ਫਾਰ ਬੈਟਰ ਹੈ ਅਲੋਹਾ ਜਾਣ ਨਾਲੋਂ, ਕਿਉਂਕਿ ਇੱਥੇ ਨਾ ਤੁਸੀਂ ਥੋੜ੍ਹਾ ਜਿਹਾ ਐਕਟੀਵਿਟੀ ਵੀ ਕਰ ਲੈਣਾ, ਥੋੜ੍ਹਾ ਸੀਨਿਕ ਵੀ ਹੈਗਾ, ਤਾਂ ਕਰਕੇ ਤੁਸੀਂ ਇੱਥੇ ਕਾਫੀ ਜ਼ਿਆਦਾ ਟਾਈਮ ਸਪੈਂਡ ਕਰ ਸਕਦੇ ਹੋ। ਫੁੱਲ ਆਫ ਨੇਚਰ ਹੈ। ਅੱਛਾ ਹੋਰ ਹੈ ਇੱਕ ਸਟੈਚੂ ਜਿਹਦੀ ਭਾਈ ਗੱਲ ਕਰ ਰਹੇ ਸੀਗੇ, ਸੋ ਆ ਵੀ ਇੱਕ ਸਟੈਚੂ ਹੈਗਾ ਵਿਚ ਇਜ਼ ਵੈਰੀ ਨਾਈਸ। ਹਾਂ ਸੁਭਾਸ਼ ਚੰਦਰ ਬੋਸ ਜੀ ਦਾ ਸਟੈਚੂ ਲੱਗਾ ਹੈ, ਠੀਕ ਹੈ। ਅਤੇ ਬਟ ਓਵਰਆਲ ਮਤਲਬ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਓਵਰਆਲ ਇੱਥੇ ਜ਼ਿਆਦਾ ਤੁਹਾਨੂੰ ਮਜ਼ਾ ਆਉਣ ਵਾਲਾ, ਜੇ ਤੁਸੀਂ ਕਪਲਸ ਹੋ ਜਾਂ ਫੈਮਿਲੀ ਵੀ ਹੋ। ਉੱਧਰਲੇ ਪਾਸੇ ਡੀਜੇ ਚੱਲ ਰਿਹਾ ਤਾਂ ਸਵਿਮਿੰਗ ਪੂਲ ਹੈਗਾ, ਸਾਰਿਆਂ ਨੂੰ ਉੱਥੇ ਡੁਬਕੀਆਂ ਲਾਉਂਦੇ ਪਏ ਆ। ਸਾਡਾ ਇੱਦਾਂ ਦਾ ਕੋਈ ਇਸ ਟਾਈਮ ਵਿਚਾਰ ਹੈ ਨਹੀਂ ਗਾ, ਵੈਸੇ ਜੇ ਹੋਏਗਾ ਤਾਂ ਦੇਖਾਂਗੇ, ਤੁਹਾਨੂੰ ਵਲੌਗ 'ਚ ਵੀ ਦਿਖਾ ਦਾਂਗੇ, ਠੀਕ ਹੈ। ਚਲੋ ਪਹਿਲਾਂ ਚੱਲਿਆ ਜਾਵੇ। ਦਿਸ ਇਜ਼ ਦਾ ਡਾਂਸਿੰਗ ਬ੍ਰਿਜ ਵਾਟਸਐਵਰ ਇਟ ਇਜ਼। ਸੋ ਆਹੀ ਹੈ ਕਾਈਂਡ ਆਫ ਲੋਕੀ ਲੱਗੇ ਹੋਏ ਆ ਇੱਦਾਂ ਛੱਲਾ ਛੁੱਲਾ ਮਾਰਨ, ਦੈਟਸ ਇਟ। ਐਂਡ ਹੁਣ ਚੱਲਿਆ ਜਾਵੇ ਇੱਥੋਂ, ਠੀਕ ਹੈ। ਚੱਲ ਨਹੀਂ ਕਿਸੇ ਨੂੰ ਆਉਂਦੀ, ਚੱਲ ਚੱਲ ਤੂੰ ਹੁਣ ਵੇਟ ਕਰ ਲੈ ਨਾ, ਪਹਿਲਾਂ ਉਹਨਾਂ ਨੂੰ ਜਾ ਲੈਂਦੇ। ਨਾ ਵੇਟ ਕਰ। ਸੋ ਇਹ ਆ ਗਏ ਟਿਪੀਕਲ ਰਾਈਸ ਫੀਲਡਸ, ਠੀਕ ਹੈ। ਹਾਲੇ ਥੋੜ੍ਹੀ ਦੇਰ ਪਹਿਲਾਂ ਨਾ ਉੱਥੇ ਮੈਨੂਅਲ ਪਲੋਇੰਗ ਵੀ ਹੋ ਰਹੀ ਸੀ ਇਸ ਪਾਸੇ, ਬਟ ਹੁਣ ਮੇਰੇ ਖਿਆਲ ਟਾਈਮ ਵੀ ਚੇਂਜ ਹੋ ਗਿਆ, 3:30 ਵੱਜ ਚੁੱਕੇ, ਤਾਂ ਕਰਕੇ ਇਟਸ ਓਵਰ। ਐਂਡ ਆਪਾਂ ਵੀ ਹੁਣ ਐਗਜ਼ਿਟ ਲੈਣ ਦੀ ਟਰਾਈ ਕਰ ਰਹੇ, ਤੇ ਨਿਕਲਿਆ ਜਾਵੇ ਤਾਂ ਤੁਹਾਨੂੰ ਮਿਲੇ ਥੋੜ੍ਹੀ ਦੇਰ 'ਚ।